अपना पंजाब के श्रोतियों नूं सुभाष शर्मा का नमस्कार। अज असी प्रोग्राम कर रहे हैं जी, इंडिया तो साढ़े खास मेहमान ने वो सैर ते सभ्याचार का प्रोग्राम दे विच सी, उन्हां नूं लै रहे हैं इंडिया तो, और उन्हां दा मैं परिचय करावां। पहला मैं उन्हां नूं तुहाडे रूबरू करावांगा। डॉक्टर गढ़ साहब नमस्कार। नमस्कार जी, नमस्कार। डॉक्टर सुंदर श्याम मुदकल, जिहड़े कि पेशे तो अपने मेडिकल प्रैक्टिस करते ने, 50 साल तो कर रहे ने और रोहतक नूं बिलोंग करते ने, और उन्हां दे जिहड़ी मेडिकल प्रैक्टिस दे नाल नाल साहित दे विच वी बहुत तगड़ी रुचि है। वो बहुत अच्छे पोइट ने, बहुत अच्छे कहानीकार ने, कहानी टेलर ने और नावलिस्ट भी ने। मैं उन्होंने किताबां भी काफ़ी पढ़िया ने और टीवी पर भी आते हैं और सियासत पर भी वो अपने विचार देंदे रहिंदे ने। और आप ज़्यादा डिटेल, क्योंकि वो काफ़ी उन्हों का बैकग्राउंड है, वो साहित्य अकैडमी के डायरैक्टर भी रहे हरियाणा के, जिहड़ी कि स्टेट मिनिस्टर के स्टेटस के बराबर जो रैंक हुंदा वा। आओ पहला उन्हों का स्वागत करिए। नाल सर नमस्कार जी। नमस्कार जी, नमस्कार। ਪਹਿਲਾਂ ਤੁਹਾਡਾ ਗੱਲਾਂ ਕਰੀ ਜਾਵਾਂਗਾ, ਕਿਉਂਕਿ ਤੁਸੀਂ ਪੇਸ਼ੇ ਤੋਂ ਤੇ ਡਾਕਟਰ ਜੇ, ਔਰ ਡਾਕਟਰ ਵੀ ਉਦੋਂ ਬਣੇ ਜਦੋਂ ਜੀ ਕਿ ਬਹੁਤ ਹੀ ਘੱਟ ਲੋਕ ਡਾਕਟਰ ਹੁੰਦੇ ਸੀ। ਹੁਣ ਤੇ ਸਪੈਸ਼ਲਿਸਟ ਬਣ ਗਏ, ਉਦੋਂ MBBS ਡਾਕਟਰ ਬਣਨਾ ਇੱਕ ਬੜੀ ਵੱਡੀ ਗੱਲ ਹੁੰਦੀ ਸੀ। ਔਰ ਹਰਿਆਣਾ, ਜਦਕਿ ਜਿਸ ਇਲਾਕੇ ਤੋਂ ਤੁਸੀਂ ਬਿਲੋਂਗ ਕਰਦੇ ਜੇ, ਉਹ ਇਲਾਕਾ ਬੜਾ ਹੀ ਪਿਛੜਿਆ ਇਲਾਕਾ ਸੀ ਉਸ ਦਿਨ ਉਹਨਾਂ ਵਿੱਚ, ਔਰ ਤੁਸੀਂ ਮੇਰਾ ਖਿਆਲ ਉੱਥੇ ਪ੍ਰੈਕਟਿਸ ਵੀ ਕਾਫੀ ਚਿਰ ਕੀਤੀ, ਪਹਿਲਾਂ ਗਵਰਨਮੈਂਟ ਨੌਕਰੀ ਕੀਤੀ ਔਰ ਪ੍ਰੈਕਟਿਸ ਵੀ ਕੀਤੀ। मैं जानना चाहना हाँ कि वो जी प्रैक्टिस दे विच तुहानू साहित्यक रुचि किदां उत्पन्न हुई, और बारे कुछ दसो तुसीं। साहित्यक रुचि तो मैनू पहला दी सी। असल विच हाँ उस जी वेले पंजाब सी, ये सारा हरियाणा बाद विच बने ठीक ठीक 1968 विच। ते जिस हाँ जी वेले हाँ जी मैं पढ़दा सी, एक मेरे पंजाबी दे टीचर सी दयाल चंद जी मिगलाणी। अच्छा ओ जी पंजाबी दी कविताएं बड़े सुर नाल सी ते सुनांदे सी, उन्हां दा व्याख्या करदे सी। ते भाई मोहन सिंह दी एक ठीक है। कविता सी, ओ किधर गए दिहाड़े जब छत्तों दे पिछवाड़े, सां बेर छत्तों दे खांदे ते हस हस गाला खांदे। मैनूं सारी याद है। खैर, ते ओ सुन के मैनूं ए बीज के बई मैं भी साहित्य दी। मैं पहली कविता लिखी उस वेले, ते गुरु जी मैनूं ले गए ऑल ठीक है इंडिया रेडियो दिल्ली ते। उस वेले रोहतक विच नहीं हुंदा सी, ते हाँ जी उत्थे हाँ मैं जी कविता पाठ कीता। तदों दा मेरा ये है शौक, 7वीं 8वीं जवान दा है। ठीक है। ते उस तो बाद जी तुसी प्रैक्टिस भी करते रहे, कविता भी लिखते रहे, और मैं जी ता नावक के तीर मैं कहानी भी पढ़ी है। कहानी कहानी ही है, मेरा कहानी का नावल है ता शायद, हाँ, नावक दे ते ये तीर भी पढ़िया, लघु कथा। हाँ जी, लघु कथा। हाँ जी लघु कथा ने और हाँ पोइट्री भी ताकि काफी हाँ पढ़ी मैं। लेकिन मैं एक जानना चाहता हाँ कि की जी तुहानूं कोई साड़े ऐसी सट वजी सी दिल दे भी पोइट्री वल भी ध्यान हो गया तुहाडा, ते नावल भी बड़ा तुहाडा मोस्टली जिहड़ा हुंदा स्टैर हुंदा लव स्टोरी हुंदी है, औरत नूं मुक रख के तुसीं उह लिखदे जे जो भी है, इहदे बारे कुछ दसो कुछ। गल ये है कि जेड़ा मेरा प्रोफेशन है ना, वो इस तरह का है। सट तो सबनों लगती है, ओदे बिना तो कुछ काम ही नहीं होता। धक्का लगाने ते ही गड्डी चलती है, ये भी तुसी जानते हो। ठीक ठीक है ते मेरा जेड़ा ठीक प्रोफेशन, ठीक ठीक उस विच इन्ने बंदे सी, आदमी, औरतां, जवान, बुढ़े, बच्चे, वो अपने सारे दुख मैनू कह जाते सी। हुण हैरी जी एक ठीक प्रोग्राम कर ठीक रहे सी, मैं वेख रहा सी, उन्होंने हाँ जी गल हाँ जी दसी बुजुर्गों के बारे। तो मैं हाँ जी हाँ एक जी शेर लिखा सी, जेड़े बुजुर्ग उत्थे आ जाते ने, अनपढ़ या थोड़े पढ़े हुए या इत्थे रहिंदे है, उन्होंने लई मैं लिखा सी हाँ जी कि हाँ जी भई बेटियां बेटे सारे जा बसे परदेस ने, बेटियां बेटे सारे जा बसे परदेस ने, खांसी खुर्रा दम कसी दा बस सहारा रह गया। हुण जेड़े बुजुर्ग इत्थे पिछे बैठे ने, वो खांसते रहिंदे हैं, याद करते रहिंदे अपने मुंडे नूं, कुड़िया नूं, जेड़े बाहर जाके बस गए ने। हाँ, ये मैं क्योंकि लिखी मैं सी। मैंने पता ताड़े बच्चे भी मेरे ख्याल 2 अमेरिका चाहिए, बेटे रहते अमेरिका दे विच, हाँ जी, और दोनों बेटी बेटे का मेरे पिता डॉक्टर अमेरिका च है। है, हाँ जी, बेटी चंडीगढ़ बेटी है, चंडीगढ़। इसे करके ऐसी चंडीगढ़ हाँ रहने। जी हाँ हाँ जी जी, पंचकूले रहने। ठीक ठीक है। तुसी पिछे चंडीगढ़, डॉक्टर साहब
एक चीज दस किताबां तुसी काफी लिखियां ते मेरे सामने लिस्ट आ रही ताडी हाँ, के 30 दे कहां करीब से किताबां मेरी कहां हो गई। तक हाँ, ताडे कहाँ काफी से कितने कहाँ तक किताबां नावल ने। हैगा। हाँ हां जी, अभी ये एक पेंगुइन किताब ने भी दोबारा मेरा छापया काफी। मेरा। हाँ, 30 दे करीब हां हो जी गई हुण तक। और तानू हाँ अवार्ड जी, भी मिले लक्ष्मी पंडित लक्ष्मी चंद दा जिहड़े हरियाणा दे अवार्ड बहुत सारे फोक मिले सॉन्ग ने, दे पर मैं एक को लिखा है। दरबार सिंह। डॉक्टरी विच हां मैनू जी मिलिया चिकित्सा रतन दा, IMA दा, अच्छा ते जी इत्थे मिलिया मैनू लोक साहित्य ते लोकाचार से सब तो वड्डा इनाम जेड़ा हरियाणा दा है, पंडित लक्ष्मी चंद पुरस्कार मिले। हाँ जी हाँ जी पर एक चीज हाँ दसो जी, भी जो तुम प्रैक्टिस करते सो प्रैक्टिस नूं फिर तो प्रैक्टिस में बंद कुछ चिर बंद भी कर दी प्रैक्टिस प्रैक्टिस नूं छड़ के टोटली तुम डिवोटेड हो गए साहित्य दे वल जां अपने लिटरेचर वल इहदा की कारण सी। ईसाई मन सी कि भी मैं रिटायर होवांगा। यूजुअली तो डॉक्टर करते रहते हैं बुढ़े हो के। मैं पहला ही प्लान किया सी, ते फिर जड़े पिछले जड़े चीफ मिनिस्टर सी वो मेरे जूनियर सी, जूनियर ते हाल आले भी है साडे स्कूल तो, भुपिंदर सिंह पर हुड्डा उन्होंने मैनू कई, हाँ जी, उन्होंने कई मैनू हाँ जी हाँ पोस्टां जी सजेस्ट की, मैं ले ही नहीं। जिस तरह पब्लिक सर्विस कमीशन दी है, ये है, तो मैं क्या भी मैं तो लिटरेचर च इंटरेस्टेड हाँ, मैं इतने आवा, इस करके मैं आया। तो उस ठीक है तो सब तो ज्यादा मेरा मन क्यों सी कि साडे साडी उम्र के लोग कहते हैं कि बच्चा सभ्याचार नहीं रहा, ते कसूर बच्चों का नहीं, ये साडा है। असी उन्होंने कैरियरवादी बनाया, ते फिर सोचते हैं ठीक कि वो है कर असी ना, जे बुआ आई मासी आई असी की कहने हैं कि पैरी पहना हो गया बच्चे, हूं तू टाइम खराब ना कर, उपर चढ़ जा पढ़ ले। मैं क्या भी असी दोष पढ़ देते के बच्चों नू, बच्चे कदों पहला जेडे दादा नाना तो नानी तो कहानियां सुनते सी लोक साहित्य दी, जिन्हां विच ठीक है सभ्याचार हैगा सारा कुछ हैगा, वो तो असी सुन नहीं दिती उन्होंने, पढ़ाई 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 कैरियर कैरियर ते लाई रखे। ते फिर मैं स्कूलों में ये सारी कहानी बनता सी, वो जेड़े एक तारे वाले आंदे है ना, मैं ते इतने ओदी व्याख्या इसे पॉइंट ते आ करवांदा सी। रहा है इसे पॉइंट ते मैं आ रहा सी जदों तुसीं साहित्य अकैडमी दे डायरेक्टर सी पछकूले उहनां दा ऑफिस सी मेरा ख्याल हाँ जी, तुहाडे जिहड़ी साहित्य अकैडमी दा उदों हाँ जी, तुसां हाँ कविता जी, पाठ भी काफी कराए और स्कूलां दे विच हाँ जी, ट्रेनिंग भी तुहां दित्ती काफी सेमिनार्स भी रखे इहदे विच इक चीज दसो भी हाँ जदों जी, तुहाडा इक मकसद की सी भी तुसीं सोचदे सो भी आपां नवें लिखारी पैदा करिए जां नवें साहित्यकार पैदा करिए ਜਾਂ ਆਉਣ ਵਾਲੀ ਜਿਹੜੀ ਪੀੜ੍ਹੀ ਆ ਉਹਨਾਂ 'ਚ ਰੁਚੀ ਪੈਦਾ ਕਰੀਏ ਕਿ ਉਹ ਸਾਹਿਤ ਨੂੰ ਤੇ ਲਿਟਰੇਚਰ ਨੂੰ ਤੇ ਸਾਡੇ ਇਤਿਹਾਸ ਨੂੰ ਪੜ੍ਹਨ ਇਹ ਸੀ ਤੁਹਾਡਾ ਮਕਸਦ ਜਾਂ ਤੁਹਾਡੀਆਂ ਕੀ ਪ੍ਰਾਪਤੀਆਂ ਨੇ ਇਹ ਉਹ ਜਿਹੜੀ ਸਾਹਿਤ ਦੇ ਡਾਇਰੈਕਟਰ ਤੁਸੀਂ ਰਹੇ ਜਦੋਂ ਜਿਹੜਾ ਔਰ ਕਿੰਨਾ ਸਾਹਿਤ ਦਾ ਜੀਵਨ ਰਿਹਾ ਜਿਹੜਾ ਜੇਕਰ ਸਾਹਿਤ ਦਾ ਜੇਕਰ ਲੋਕਾਚਾਰੀ ਚ ਅਸਰ ਉਹ ਅਸੀਂ ਮਤਲਬ ਸੋਚੀਏ ਤਾਂ ਸਾਹਿਤ ਯਾਨੀ ਸੌ ਦਾ ਹਿੱਤ ਕਰਨ ਵਾਲਾ ਹੁੰਦਾ ਹੈ ਇੱਕ ਬੰਦਾ, ਜਿਹੜਾ ਸਾਹਿਤਕਾਰ ਹੁੰਦਾ ਹੈ, ਕਿਉਂਕਿ ਉਹ ਆਪਣੀ ਗੱਲਾਂ ਕਹਿੰਦਾ ਠੀਕ ਹੈ, ਹੈ ਜਿਹੜੀ ਚੰਗੀ ਗੱਲਾਂ ਹੁੰਦੀ ਹੈ ਉਹ ਜੀ ਲੋਕੀ ਸੁਣਦੇ ਨੇ, ਉਸ ਤੇ ਅਮਲ ਕਰਦੇ ਨੇ। ਕਈ ਵਾਰੀ ਇਹ ਵੇਖਿਆ ਇੱਕ ਬੰਦੇ ਨੇ ਲਿਖਿਆ ਵੀ ਮੇਰੀ ਕਹਾਣੀ ਪੜ੍ਹ ਕੇ ਇੱਕ ਬੰਦਾ ਸੁਇਸਾਈਡ ਕਰਨ ਲੱਗਿਆ ਸੀ, ਉਸਨੇ ਨਹੀਂ ਕੀਤੀ। ਤੇ ਸਾਡਾ ਲੋਕ ਸਾਹਿਤ ਜਿਹੜਾ ਹੈ ਨਾ, ਜੇ ਪੰਜਾਬੀ ਦਾ ਹਰਿਆਣਵੀ ਦਾ ਜਾਂ ਰਾਜਸਥਾਨੀ ਦਾ ਕਿੱਥੇ ਦਾ ਵੀ ਹੋਵੇ, ਉਹਦੇ ਵਿੱਚ ਬਹੁਤ ਹੀ ਜ਼ਿਆਦਾ ਗਿਆਨ ਹੈਗਾ। ਇਹ ਗਿਆਨ ਲੁਪਤ ਹੋ ਗਿਆ ਕਿਉਂਕਿ ਅਸੀਂ ਬੱਚਿਆਂ ਨੂੰ ਸੁਣਾਇਆ ਨਹੀਂ, ਅਸੀਂ ਤਾਂ ਸੁਣਿਆ ਆਪਣੇ ਦਾਦੇ ਕੋਲ ਬੈਠ ਕੇ, ਨਾਨੇ ਕੋਲ, ਨਾਨੀ ਕੋਲ। ਤੇ ਮੈਂ ਇਹੀ ਮੇਰਾ ਮਕਸਦ ਸੀ ਕਿ ਮੈਂ ਉਹਨਾਂ ਨੂੰ ਸਾਹਿਤ ਵਿੱਚ ਰੁਚੀ ਪੈਦਾ ਕਰਾਂ, ਇਸੇ ਕਰਕੇ ਮੈਂ ਕਹਾਣੀਆਂ ਦੀ ਵਰਕਸ਼ਾਪ, ਕਵਿਤਾਵਾਂ ਦੀ ਵਰਕਸ਼ਾਪ ਕਾਲਜਾਂ ਵਿੱਚ, ਸਕੂਲਾਂ ਵਿੱਚ ਲੋਕ ਕਥਾਵਾਂ ਦਾ ਵਾਚਨ ਕਰਾਇਆ। ਤੇ ਫਿਰ ਕਾਫੀ ਮੈਂ ਫਿਰ ਕੰਪੀਟੀਸ਼ਨ ਕੀਤਾ, 100 ਤੋਂ ਜ਼ਿਆਦਾ ਕਹਾਣੀਆਂ ਨਵੇਂ ਬੰਦਿਆਂ ਦੀ ਆਈ। ਅਸੀਂ ਸੋਚਿਆ ਸੀ ਕਿ ਵੀ 3 ਪੁਰਸਕਾਰ ਦੇਵਾਂਗੇ, ਪਰ ਫਿਰ ਅਸੀਂ ਜਿੰਨੀ ਵੀ ਅਸੀਂ ਕਹਾਣੀ ਚੋਣ ਕੀਤੀ ਲਗਭਗ 40, ਸਭ ਨੂੰ ਅਸੀਂ ਕਰ ਦਿੱਤਾ ਤੇ ਪੁਸਤਕ ਨਿਕਾਲੀ ਉਹਨਾਂ ਦੀ, ਨਵੋਦਿਆ ਦੇ ਠੀਕ ਨਾਂ, ਕਿ ਹੈ ਵੀ ਨਵਾਂ ਅੰਕੁਰ ਹੈਗਾ ਇਸ ਤਰ੍ਹਾਂ। ਇੱਥੇ ਇੱਕ ਚੀਜ਼ ਹੋਰ ਉੱਠ ਕੇ ਆਉਂਦੀ ਹੈ ਵੀ ਨਿਕਲ ਕੇ ਆਉਂਦੀ ਹੈ ਵੀ ਜਦੋਂ ਅੱਜ ਦੀ ਜਨਰੇਸ਼ਨ 'ਚ ਵਿੰਨੇ ਅਸੀਂ ਸਾਡੇ ਸਮੇਂ ਦੇ ਵਿੱਚ ਲੋਕ ਬੱਚੇ ਜਿਹੜੇ ਸੀ ਨਾਵਲ ਪੜ੍ਹਦੇ ਸੀ ਅੱਛੇ ਅੱਛੇ ਸਾਹਿਤ ਦੇ ਲਿਟਰੇਚਰ ਪੜ੍ਹਦੇ ਸੀ ਲੇਕਿਨ ਹੁਣ ਜਿਹੜੀ ਵਿੱਦਿਆ ਦਾ ਕੀ ਗੱਲ ਮਿਆਰ ਘੱਟ ਗਿਆ ਜਾਂ ਵੱਧ ਗਿਆ ਜਿਹੜੇ ਅੱਜ ਦੀ ਜਨਰੇਸ਼ਨ ਉਹਨਾਂ ਦੀ ਜਿਹੜੀ ਰੁਚੀ ਆ ਉਹ ਸਾਹਿਤ ਵੱਲ ਬਿਲਕੁਲ ਹੀ ਰਹਿ ਗਈ ਹੈ ਆਰਟਸ ਸਾਇੰਸ ਦੇ ਵਿਦਿਆਰਥੀਆਂ ਦੇ ਮੰਨ ਲਈ ਗੱਲ ਵੀ ਉਹ ਪੜ੍ਹਦੇ ਨੇ ਜਾਂ ਉਹਨਾਂ ਨੇ ਪ੍ਰੋਫੈਸ਼ਨਲ ਵਾਈਜ਼ ਹੋਰ ਲਾਈਨ 'ਚ ਜਾਣਾ ਹੁੰਦਾ ਲੇਕਿਨ ਜਿਹੜੀ ਆਰਟਸ ਲਾਈਨ ਹੈ ਜਿੱਦਾਂ ਗ੍ਰੈਜੂਏਟ ਕਰਦੇ ਨੇ ਸਿੰਪਲ
ਉਹਨਾਂ ਦੀ ਰੁਚੀ ਵੀ ਜਿਹੜੀ ਹੈ ਇਧਰੋਂ ਘਟਦੀ ਜਾ ਰਹੀ ਆ। ਕੀ ਕਾਰਨ ਆ, ਇਹ ਨੌਕਰੀ ਜਾਂ ਕਿੱਤਾ ਕਿੱਤਾ ਸੰਬੰਧਿਤ ਵਿੱਦਿਆ ਹੋ ਗਈ ਆ, ਜਾਂ ਸਾਡਾ ਸਿਸਟਮ ਜਿਹੜਾ ਆ ਸਾਡੀ ਨੌਜਵਾਨ ਪੀੜ੍ਹੀ ਨੂੰ ਜਾਣੂ ਨਹੀਂ ਕਰਾਉਣਾ ਚਾਹੁੰਦਾ ਕਿ ਸਾਡਾ ਇਤਿਹਾਸ ਕੀ ਸੀ, ਸਾਡਾ ਵਿਰਸਾ ਕੀ ਸੀ, ਸਾਡੀ ਸਭਿਅਤਾ ਕੀ ਸੀ। ਇਹ ਕੀ ਕੋਈ ਐਸੀ ਕਿਹੜੀ ਗੱਲ ਹੈ ਜੋ ਤੁਸੀਂ ਦੇ ਵਿਚਰੇ, ਜੇ ਤੁਹਾਨੂੰ ਫੇਸ ਵੀ ਕਰਨਾ ਪਿਆ ਜੋ ਅਕੈਡਮੀ ਦੇ ਤੁਸੀਂ ਡਾਇਰੈਕਟਰ ਸੀ, ਇਹਦੇ ਬਾਰੇ ਕੋਈ ਦੱਸੋ, ਕੀ ਕਹਿਣਾ ਚਾਹੋਗੇ ਤੁਸੀਂ? ਇਹਦੇ ਬਾਰੇ ਤਿੰਨ ਚਾਰ ਚੀਜ਼ਾਂ ਨੇ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਬੱਚਿਆਂ ਨੂੰ ਕੈਰੀਅਰਵਾਦੀ ਬਣਾਇਆ, ਇਹ ਸਾਡੀ ਪੀੜ੍ਹੀ ਦਾ ਕਸੂਰ ਹੈ ਮੈਂ ਮੰਨਦਾ। ਦੂਜਾ ਕੀ ਹੈ ਕਿ ਠੀਕ ਹੈ, ਜਿਹੜਾ ਟੀਵੀ ਆਇਆ, ਪਹਿਲਾਂ ਤਾਂ ਅਸੀਂ ਸਿਨੇਮਾ ਨੂੰ ਦੋਸ਼ ਦਿੰਦੇ ਸੀ, ਪਰ ਸਿਨੇਮਾ ਤਾਂ ਕੋਈ ਜਾਏਗਾ, ਟਿਕਟ ਖਰੀਦੇਗਾ। ਹੁਣ ਟੀਵੀ ਤਾਂ ਸਾਡੇ ਘਰ ਹੈ, ਜਿਹਨੂੰ ਈਡੀਅਟ ਬਾਕਸ ਕਹਿੰਦੇ ਨੇ। ਉਹਦੇ ਬਾਅਦ ਇਹ ਇੰਟਰਨੈਟ ਆ ਗਿਆ, ਫੇਸਬੁੱਕ, ਜਿਹੜੀ ਸੋਸ਼ਲ ਮੀਡੀਆ ਆ ਗਿਆ, ਫੇਸਬੁੱਕ, ਟਵਿੱਟਰ। ਹੁਣ ਬੱਚੇ ਜਿਹੜੇ ਪਹਿਲਾਂ ਤਾਂ ਬਿਜ਼ੀ ਇੰਨੇ ਹੈਗੇ, ਉਹਨਾਂ ਦੀ ਜੌਬ ਜਿਹੜੀ ਹੈਗੀ, ਸਾਡੇ ਜ਼ਮਾਨੇ ਸਰਕਾਰੀ ਜੌਬਾਂ ਜ਼ਿਆਦਾ ਹੁੰਦੀ ਸੀ, ਪ੍ਰਾਈਵੇਟ ਘੱਟ। ਸਰਕਾਰੀ ਜੌਬ ਵਿੱਚ ਇੰਨਾ ਕੰਮ ਨਹੀਂ ਹੁੰਦਾ ਸੀ, ਹੁਣ ਕੰਮ ਬਹੁਤ ਜ਼ਿਆਦਾ ਹੋ ਗਿਆ। ਤੁਸੀਂ ਦੇਖਦੇ ਹੋ ਉੱਥੇ ਵੀ, ਕੈਨੇਡਾ ਵਿੱਚ ਹੀ ਹੁਣੇ ਹੈਰੀ ਜੀ ਨੇ ਬਹੁਤ ਅੱਛਾ ਪ੍ਰੋਗਰਾਮ ਕੀਤਾ ਸੀ, ਪਿੱਛੇ ਮੈਂ ਵੇਖ ਰਿਹਾ ਸੀ ਤੁਹਾਡੇ ਪ੍ਰੋਗਰਾਮ ਤੋਂ ਪਹਿਲਾਂ। ਉਹ ਬੰਦਾ ਜਿਹੜਾ ਨਾਮ ਹੈ ਉਹਦਾ ਨਹੀਂ ਪੜ੍ਹ ਪਾਇਆ, ਉਹਨੇ ਬੜੀ ਚੰਗੀ ਗੱਲਾਂ ਦੱਸੀ ਸੀ। ਤੇ ਸਭ ਤੋਂ ਜ਼ਿਆਦਾ ਤੇ ਵਕਤ ਜਿਹੜਾ ਹੈ ਨਾ, ਜਿਹੜੇ ਕੋਲ ਵਕਤ ਹੋਏਗਾ ਉਹੀ ਤੇ ਸਾਹਿਤਯ ਜਾਂ ਕਿਸੇ ਕਲਾ ਵਿੱਚ ਜਾਏਗਾ। ਦੂਜਾ ਇਹ ਹੈ ਕਿ ਪਰਿਵਾਰ ਵਿੱਚ ਵੀ ਪਹਿਲਾਂ ਜਿਹੜੀ ਆਉਂਦੀ ਸੀ ਮੈਗਜ਼ੀਨ ਵਗੈਰਾ, ਹੁਣ ਨਹੀਂ ਆਉਂਦੀ ਉਨੀ ਮੈਗਜ਼ੀਨ, ਨਾ ਅਖਬਾਰ ਇੱਕ ਆ ਜਾਂਦਾ ਉਹਨੂੰ ਵੀ ਪੜ੍ਹਨ ਦਾ ਲੋਕਾਂ ਨੂੰ, ਕਿਉਂਕਿ ਟੀਵੀ ਤੇ ਦੇਖ ਲੈਂਦੇ ਆ, ਉਹੀ ਖਬਰਾਂ ਆਉਂਦੀ ਹੈ। ਅਖਬਾਰ ਵੀ ਘੱਟ ਪੜ੍ਹਦੇ ਨੇ, ਅਖਬਾਰਾਂ ਵਿੱਚ ਸਿਰਫ ਖਬਰ ਨਹੀਂ ਹੁੰਦੀ ਸੀ, ਪਹਿਲਾਂ ਸਾਹਿਤ ਦਾ ਵੀ ਪੇਜ ਹੁੰਦਾ ਸੀ, ਉਹ ਵੀ ਗਾਇਬ ਹੋਇਆ ਕਿਉਂਕਿ ਪੜ੍ਹਦੇ ਨਹੀਂ ਲੋਕ, ਤੇ ਅਖਬਾਰਾਂ ਨੇ ਬੰਦ ਕਰਤਾ। ਤੇ ਇੱਕ ਤਾਂ ਟਾਈਮ, ਸੋਸ਼ਲ ਮੀਡੀਆ, ਟੀਵੀ, ਮੈਗਜ਼ੀਨ ਦਾ ਪੁਆਇੰਟ ਹੋਰ ਨਿਕਲਦਾ ਵੀ ਤੁਸੀਂ ਕੋਈ ਮੈਗਜ਼ੀਨ ਐਡਿਟ ਵੀ ਕੀਤੇ ਨੇ, ਮੈਂ ਕਿਹਾ ਕੱਢ ਵੀ ਰਿਹਾ ਜੀ ਕੋਈ ਮੈਗਜ਼ੀਨ ਉਹਦੇ ਵਿੱਚ। ਹਾਂਜੀ, ਮੈਂ ਇੱਕ ਤਾਂ ਆਪਣੇ ਆਪ ਪਰੇਸ਼ਾਨੀਆਂ ਫੇਸ ਇੱਕ ਤਾਂ ਮੈਂ ਆਪਣੀ ਕੱਢ ਹਾਂ ਮੈਂ 16 ਸਾਲ ਮੈਗਜ਼ੀਨ ਕੱਢੀ, ਪਹਿਲਾਂ ਮਸੀ ਕਾਗਜ਼, ਹਾਂਜੀ, ਤੇ ਬਾਅਦ ਵਿੱਚ ਹਰੀਗੰਧਾ ਜਿਹੜੀ ਅਕੈਡਮੀ ਸੀ। ਉਹਦੇ ਵਿੱਚ ਵੀ ਮੇਰਾ ਇਹ ਐਕਸਪੀਰੀਅੰਸ ਰਿਹਾ ਕਿ ਬਈ ਜ਼ਿਆਦਾਤਰ ਲੇਡੀਜ਼ ਜਿਹੜੇ ਨੇ ਉਹ ਪੜ੍ਹਦੀ ਨੇ, ਹੁਣ ਘਰ ਵਿੱਚ ਉਹਨਾਂ ਨੂੰ ਸ਼ਾਇਦ ਜਾਂ ਫੁਰਸਤ ਹੁੰਦੀ ਹੈ ਜਾਂ ਇੰਟਰਸਟ ਹੁੰਦਾ ਹੈ। ਬੱਚੇ ਤੇ ਬੰਦੇ ਬਹੁਤ ਥੋੜੇ ਪੜ੍ਹਦੇ ਨੇ ਪੁਰਸ਼, ਕਿਉਂਕਿ ਉਹ ਕੰਮ ਵਿੱਚ ਲੱਗੇ ਹੁੰਦੇ, ਕਮਾਈ ਵਿੱਚ। ਅੱਜ ਕੱਲ੍ਹ ਪੈਸਾ ਇੰਨਾ ਚੀਜ਼ ਹੋ ਗਿਆ ਕਿ ਪੈਸਾ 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 ਹੀ, ਸੰਬੰਧੋਂ ਕਾ ਮਾਪ ਹੁਆ, ਤਾਂ ਉਹ ਬਾਤ ਹੈ। ਅੱਜ ਕੇ ਦਿਨ ਪੈਸੇ ਨੇ ਹਮਾਰੇ ਬਹੁਤ ਸਾਰੇ ਸੁੱਖ ਚੈਨ ਖਰੀਦ ਯਾਨੀ ਖਤਮ ਕਰ ਦਿੱਤੇ, ਜੋ ਹਮ ਰਿਸ਼ਤੇ ਨਿਭਾਤੇ। ਗੱਲ ਕੀ ਹੈ ਡਾਕਟਰ ਸਾਹਿਬ, ਜਿਹੜੀ ਗੱਲ ਕੀਤੀ ਤੁਸੀਂ, ਬੱਚੇ ਅੱਜ ਕੱਲ੍ਹ ਦੇ ਪ੍ਰੋਫੈਸ਼ਨ ਦੇ ਵਿੱਚ ਹੋ ਗਏ, ਕੈਰੀਅਰ ਓਰੀਐਂਟਡ ਹੋ ਗਏ ਨੇ। ਆਪਾਂ ਇੱਥੇ ਗੱਲ ਕਰਨੀ ਚਾਹੁੰਦੇ ਹਾਂ ਸਾਹਿਤਕਾਰ ਦੇ ਤੌਰ 'ਤੇ, ਉਹਦੇ ਐਂਗਲ ਦੇ ਤੌਰ 'ਤੇ, ਕਿ ਕੋਈ ਜ਼ਮਾਨਾ ਸੀ ਜਦੋਂ ਇੱਕ ਜੀ ਕਮਾਉਂਦਾ ਸੀ ਅਤੇ ਸਾਰਾ ਟੱਬਰ ਖਾਂਦਾ ਸੀ, ਔਰ ਸੋਹਣਾ ਖਾਂਦਾ ਸੀ, ਪਿਆਰ ਵੀ ਸੀ, ਮੁਹੱਬਤ ਵੀ ਸੀ, ਰਿਸ਼ਤੇਦਾਰੀਆਂ ਵੀ ਸਨ, ਉਹਦੀਆਂ ਕਦਰਾਂ ਕੀਮਤਾਂ ਦੀ ਵੈਲਿਊ ਵੀ ਸੀ। ਲੇਕਿਨ ਹੁਣ ਬੱਚੇ ਪੜ੍ਹਾ ਵੀ ਤੇ ਉਹਨਾਂ ਦੇ ਉੱਤੇ ਇਨਵੈਸਟਮੈਂਟ ਵੀ ਇੰਨੀ ਕਰਤੀ, ਲੱਖਾਂ ਕਰੋੜਾਂ ਰੁਪਈਆ ਵੀ ਲਾ ਦਿੰਦੇ ਆ, ਲੇਕਿਨ ਉਹ ਇੰਨਾ ਪੈਸਾ ਕਮਾਉਣ ਦੇ ਬਾਵਜੂਦ ਵੀ ਸੈਟਿਸਫਾਈ ਨਹੀਂ ਹੈਗੇ। ਲੇਕਿਨ ਉਹਨਾਂ ਦੀ ਜੇ ਕੰਟਰੀਬਿਊਸ਼ਨ ਆਪਾਂ ਪ੍ਰੋਫੈਸ਼ਨ ਦੇ ਪ੍ਰਤੀ ਦੇ ਕੰਟਰੀਬਿਊਸ਼ਨ ਗਿਣ ਸਕਦੇ ਹਾਂ ਟੈਕਨੀਕਲੀ, ਵੀ ਕੰਪਨੀਆਂ ਨੂੰ ਬਹੁਤ ਕੰਟਰੀਬਿਊਟ ਕਰ ਰਹੇ ਨੇ, ਲੇਕਿਨ ਸਮਾਜ ਦੇ ਪ੍ਰਤੀ ਜਿਹੜੀ ਡਾਊਨ ਟ੍ਰੋਡਨਸ ਨੇ, ਜਿਹੜੀ ਅਨਔਰਗਨਾਈਜ਼ਡ ਸਾਡਾ ਸਮਾਜ ਆ, ਉਹਨਾਂ ਦੇ ਪ੍ਰਤੀ ਉਹ ਘੱਟਦੇ ਨਹੀਂ ਜਾ ਰਹੇ, ਜਾਂ ਸਾਡੇ ਖਿਲਾਅ ਨਹੀਂ ਪੈਦਾ ਹੋ ਰਿਹਾ, ਜਿਹਦੇ ਛਿੱਟੇ ਵਜੋਂ ਅੱਜ ਸਾਡੇ ਸਮਾਜ ਦੇ ਵਿੱਚ ਜਿਹੜੀ ਪੋਲੀਟੀਕਲ ਸਿਸਟਮ ਆ ਉਹ ਕਰਪਟ ਹੁੰਦਾ ਜਾ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹੋਗੇ? ਇੱਥੇ ਦੋ ਗੱਲਾਂ ਨੇ, ਇੱਕ ਤਾਂ ਬੱਚਿਆਂ ਨੂੰ ਕੰਮ ਇੰਨਾ ਕਰਨਾ ਪੈਂਦਾ ਹੈ ਇਹ ਬਾਜ਼ਾਰ ਜਦੋਂ ਦਾ ਆਇਆ ਹੈ ਕਿ ਬਹੁਤ ਜ਼ਿਆਦਾ ਕੰਮ ਕਰਨਾ ਪੈਂਦਾ। ਤੁਸੀਂ ਵੇਖਦੇ ਹੋਣੇ ਉੱਥੇ ਵੀ ਕਿ ਬੱਚੇ 12-12, 14-14 ਘੰਟੇ ਕੰਮ ਕਰਦੇ ਨੇ, ਉਹਦੇ ਬਾਅਦ ਥੱਕ ਜਾਂਦੇ ਨੇ, ਤੇ ਉਹਨਾਂ ਦੇ ਕੋਲ ਫੁਰਸਤ ਹੀ ਨਹੀਂ ਹੁੰਦੀ ਕਿ ਉਹ ਮਾਂ ਪਿਓ ਨਾਲ ਹੀ ਗੱਲ ਕਰ ਸਕਣ, ਹੋਰ ਕਿਸੇ ਰਿਸ਼ਤੇਦਾਰ ਨੂੰ ਤਾਂ ਕੀ ਕਰਨਗੇ। ਉਹ ਉਹਨਾਂ ਦਾ ਕਸੂਰ ਜ਼ਿਆਦਾ ਨਹੀਂ ਹੈਗਾ, ਉਹ ਜ਼ਿਆਦਾ ਤੇ ਇਹ ਹੈ ਕਿ ਉਹਨਾਂ ਨੂੰ ਕੰਮ ਦਾ ਪ੍ਰੈਸ਼ਰ ਬਹੁਤ ਹੁੰਦਾ ਹੈ, ਟਾਰਗੇਟ ਬੜੇ ਹੁੰਦੇ ਕੰਪਨੀਆਂ ਦੇ, ਪੈਸੇ ਤਾਂ ਦਿੰਦੇ ਨੇ, ਪਰ ਤੁਸੀਂ ਜਾਣਦੇ ਹੋ ਵਪਾਰੀ ਜਿਹੜਾ ਬੰਦਾ ਹੈ ਉਹ ਜਿੰਨਾ ਤੁਹਾਨੂੰ ਪੈਸਾ ਦਿੰਦਾ ਉਸ ਤੋਂ 4 ਗੁਣਾ ਤੁਹਾਡੇ ਤੋਂ ਕੰਮ ਲੈਂਦਾ, ਤਦ ਜਾ ਕੇ ਉਹ ਪੈਸਾ ਦਿੰਦਾ, ਇਸ ਤਰ੍ਹਾਂ ਨਹੀਂ ਦਿੰਦਾ। ਤੇ ਇਸ ਕਰਕੇ ਉਹ ਬੱਚਿਆਂ ਤੇ ਇੰਨਾ ਪ੍ਰੈਸ਼ਰ ਹੈਗਾ ਕੰਮ ਦਾ ਕਿ ਉਹ ਵਿਚਾਰੇ ਹੋਰ ਕੁਛ ਸੋਚਣ ਦਾ, ਉਹਨਾਂ ਨੂੰ ਜਿਸ ਵੇਲੇ ਘਰ ਆਉਂਦੇ ਉਹ ਵੀ ਕੰਮ ਦੀ, ਪ੍ਰੋਜੈਕਟ ਦੀ ਸੋਚਦੇ ਰਹਿੰਦੇ ਨੇ।
ਤੁਸੀਂ ਦੇਖੋਗੇ ਜੇਕਰ ਕੋਈ ਪਾਰਟੀ ਪੂਰਟੀ ਹੋਏ ਘਰ 'ਚ ਜਾਂ ਕਿਸੇ ਹੋਰ ਰਿਸ਼ਤੇਦਾਰ ਕੋਲ ਜਾਓਗੇ ਤੇ ਉੱਥੇ ਬੱਚੇ ਕੰਮ ਦੀ ਗੱਲ ਕਰਦੇ ਹੁੰਦੇ ਕਿ ਵੀ ਮੇਰਾ ਪ੍ਰੋਜੈਕਟ ਇਹ ਹੈ, ਮੈਂ ਉੱਥੇ ਗਿਆ ਸੀ, ਇਹ ਗਿਆ ਸੀ। ਉਹ ਪਹਿਲਾਂ ਅਸੀਂ ਗੱਲ ਕਰਦੇ ਸੀ, ਉਹ ਮਾਮਾ ਉੱਥੇ ਸੀ, ਉਹਦਾ ਇਹ ਹਾਲ ਹੈ, ਚਾਚੇ ਦਾ ਇਹ ਹਾਲ ਹੈ, ਦੋਸਤ ਫਲਾਣਾ ਇਹ ਹੈ। ਹੁਣ ਉਹ ਸਾਰੀ ਗੱਲ ਹੀ ਕੰਮ ਦੀ ਕਰਦੇ ਨੇ। ਯਾਨੀ ਇਹ ਕੁਚੱਕਰ ਚੱਲ ਪਿਆ ਹੈ ਕਿ ਕੰਮ ਕੰਮ ਕੰਮ, ਹੋਰ ਕੁਛ ਨਹੀਂ, ਕੰਮ ਤੇ ਪੈਸਾ ਕੰਮ। ਫਿਰ ਉਹ ਕੀ ਕਰਦੇ ਨੇ, ਤੁਸੀਂ ਇੱਕ ਕਮਾਉਂਦਾ ਸੀ, ਹੁਣ ਉਹ ਖਰਚਾ ਵੀ ਇੰਨਾ ਕਰਦੇ ਨੇ। ਤੁਸੀਂ ਦੇਖੋਗੇ ਕੱਪੜੇ ਕਿੰਨੇ ਹੁੰਦੇ ਸੀ ਸਾਡੇ ਰਹਿੰਦੇ। ਅਸੀਂ ਮੈਂ ਮੈਡੀਕਲ ਕਾਲਜ ਗਿਆ, ਪਹਿਲਾਂ ਵੱਡੇ ਭਰਾ ਨੇ ਸਾਈਕਲ ਚਲਾਈ, ਫਿਰ ਚਲਾਈ, ਫਿਰ ਮੈਂ ਚਲਾਈ। ਹੁਣ ਇੱਕ ਇੱਕ ਬੱਚੇ ਦੀ ਦੋ ਦੋ ਤਿੰਨ ਤਿੰਨ ਸਾਈਕਲ। ਥੋੜਾ ਵੱਡਾ ਹੋਇਆ, ਉਹ ਕਹਿੰਦਾ ਮੈਂ ਛੋਟੇ ਦੀ ਵੱਡੇ ਦੀ ਸਾਈਕਲ ਨਹੀਂ ਲੈਣੀ। 8 ਸਾਲ ਦਾ ਮੁੰਡਾ ਆ, ਕੁੜੀ ਵੀ ਆਪਣੇ ਵੱਡੇ ਭਰਾ ਦੀ ਸਾਈਕਲ ਨਹੀਂ ਚਲਾਉਣਾ ਚਾਹੁੰਦਾ। ਦੇ ਬਿਕਮ ਸੋ ਮਚ ਇੰਡੀਵਿਜੁਅਲਿਸਟਿਕ ਕਿ ਨਹੀਂ, ਮੈਂ ਨਹੀਂ ਚਲਾਉਣੀ ਪੁਰਾਣੀ ਸਾਈਕਲ। ਅਸੀਂ ਤਾਂ ਕੱਪੜੇ ਵੀ ਪਾਉਂਦੇ ਸੀ। ਇਹਦਾ ਮਤਲਬ ਇਹ ਹੋਇਆ ਵੀ ਜਿਹੜੇ ਸਾਡੇ ਇੰਟਲੈਕਚੁਅਲ ਸਨ ਜਾਂ ਜਿਹੜੇ ਸਾਹਿਤਕਾਰ ਕਹਿ ਲਓ ਜਾਂ ਜਿਹੜੇ ਸਾਡੇ ਵਿਦਵਾਨ ਸਨ ਜਿਨ੍ਹਾਂ ਨੇ ਇੱਕ ਸੇਧ ਦੇਣੀ ਸਮਾਜ ਨੂੰ, ਸਾਡਾ ਆਪਾਂ ਹਿੰਦੁਸਤਾਨ ਦੇ ਸੰਦਰਭ 'ਚ ਗੱਲ ਕਰਦੇ ਹਾਂ ਵੀ ਹਿੰਦੁਸਤਾਨ ਦੇ ਸੰਦਰਭ 'ਚ ਜਿਹੜੀ ਅਸੀਂ ਟੈਕਨੋਲੋਜੀ ਡਿਵੈਲਪ ਕੀਤੀ, ਠੀਕ ਹੈ, ਉਹਦੀ ਬੜਾ ਕੁਛ ਹੋਇਆ, ਲੇਕਿਨ ਅਜੇ ਮਜੋਰਟੀ ਜਿਹੜੇ ਪਿੰਡਾਂ 'ਚ ਜਾਈਏ, ਰੂਟਸ ਜਾਈਏ ਜਾਂ ਡੀਪ ਏਰੀਏ ਜਾਈਏ, ਕੀ ਇਸ ਸਿਸਟਮ ਦਾ ਉਹਨਾਂ ਲੋਕਾਂ ਨੂੰ ਫਾਇਦਾ ਹੋਇਆ? ਜੇ ਨਹੀਂ ਹੋਇਆ ਤਾਂ ਕਿਹੜਾ ਸੈਕਟਰ ਆ ਜਿਹੜਾ ਇਸ ਚੀਜ਼ ਨੂੰ ਸਾਰੇ ਲੋਕਾਂ ਦੀ, ਸਾਰੇ ਸੋਰਸ ਦੀ, ਨੈਚੁਰਲ ਸੋਰਸ ਦੀ ਉਹ ਫਾਇਦਾ ਲੈ ਗਿਆ? ਔਰ ਜਿੱਥੋਂ ਤੱਕ ਸਾਹਿਤਕਾਰਾਂ ਦਾ ਜਾਂ ਲਿਟਰੇਰੀ ਬੰਦਿਆਂ ਦੀ ਜ਼ਿੰਮੇਦਾਰੀ ਹੈ, ਉਹ ਕਿੱਥੋਂ ਤੱਕ ਉਹ ਜ਼ਿੰਮੇਦਾਰੀ ਹੈ ਇਹਨਾਂ ਦੀ? ਦੇਖੋ, ਇਹ ਦੋਨੋਂ ਚੀਜ਼ਾਂ ਹੋਈਆਂ। ਜਿੱਥੇ ਤਕਨੀਕ ਨੇ ਬਹੁਤ ਸਾਰੀ ਚੀਜ਼ਾਂ ਪਹੁੰਚਾਈ, ਜਿਸ ਤਰ੍ਹਾਂ ਜੀ ਇਨਫੋਰਮੇਸ਼ਨ ਟੈਕਨੋਲੋਜੀ ਆ ਗਈ, ਫੋਨ ਹੈ, ਅਸੀਂ ਬੱਚਾ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਹੁਣ ਚੰਡੀਗੜ੍ਹ ਤੋਂ ਬੈਠੇ। ਉਸੇ ਵੇਲੇ ਇੱਕ ਹੋਰ ਕੰਮ ਕੀਤਾ ਤਕਨੀਕ, ਤਕਨੀਕ ਦਾ ਕੰਟਰੋਲ ਹੈਗਾ ਬਾਜ਼ਾਰ 'ਚ। ਬਾਜ਼ਾਰ ਨੇ ਕੀ ਕੀਤਾ, ਇੰਨਾ ਐਡਵਰਟਾਈਜਮੈਂਟ ਠੋਕਤਾ ਕਿ ਜਿਹੜੀ ਚੀਜ਼ ਦੀ ਜ਼ਰੂਰਤ ਨਹੀਂ ਉਹ ਵੀ ਅਸੀਂ ਖਰੀਦਦੇ ਨੇ, ਅਤੇ ਉਹਦੇ ਵਿੱਚ ਪੈਸਾ ਜਾਂਦਾ ਰਹਿੰਦਾ ਸਾਡਾ, ਉਸੇ ਵਿੱਚ ਸਾਡੀ ਮਿਹਨਤ ਜਾਂਦੀ ਰਹਿੰਦੀ ਹੈ। ਅਤੇ ਫਿਰ ਕੀ ਹੋਇਆ ਕਿ ਮੈਂ ਤੁਹਾਨੂੰ ਦੱਸਿਆ ਕਿ ਜਿਹੜੇ ਸੋਸ਼ਲ ਮੀਡੀਆ, TV ਹੈਗਾ, ਇਸ ਨੇ ਜਿਹੜੀ ਚੌਪਾਲਾਂ ਸੀ ਜਿੱਥੇ ਬੈਠਦੇ ਸੀ ਬੰਦੇ ਗੱਲ ਕਰਦੇ ਸੀ, ਉਹ ਖਤਮ ਕਰਤੀ। ਸਾਰੇ ਆਪਣੇ ਘਰਾਂ 'ਚ ਬੈਠੇ ਰਹਿੰਦੇ, ਇੱਕ ਕਮਰੇ 'ਚ ਬੈਠੇ ਬੈਠੇ ਉਹ ਫੇਸਬੁੱਕ ਦੇਖ ਰਹੇ ਹੈ, ਵਟਸਐਪ ਦੇਖ ਰਹੇ ਹੈ, ਅਤੇ ਗੱਲਾਂ ਨਹੀਂ ਕਰ ਰਹੇ, ਮੀਆਂ ਬੀਬੀ ਵੀ ਨਹੀਂ ਕਰ ਰਹੇ, ਮਾਂ ਪਿਓ ਨਹੀਂ ਕਰ ਰਹੇ, ਅਤੇ ਬੱਚਿਆਂ ਨਾਲ ਨਹੀਂ ਕਰ ਰਹੇ, ਬੱਚੇ ਉਹਨਾਂ ਦੇ ਨਾਲ ਨਹੀਂ ਕਰ ਰਹੇ, ਉਹ ਲੱਗੇ ਨੇ ਟੈਕਸਟ ਕਰਨ 'ਚ। ਅਤੇ ਟੈਕਨੋਲੋਜੀ ਦੁਧਾਰਿਤ, ਹਰ ਚੀਜ਼ ਦੁਧਾਰੀ ਹੁੰਦੀ ਹੈ, ਯਾਨੀ ਹਰ ਚੀਜ਼ ਦੇ ਦੋ ਪਹਿਲੂ ਹੁੰਦੇ, ਇੱਕ ਚੰਗਾ ਅਤੇ ਇੱਕ ਦੂਜਾ। ਜਿਸ ਤਰ੍ਹਾਂ ਐਟੋਮਿਕ ਐਨਰਜੀ ਹੈ, ਉਹਦੇ ਨਾਲ ਬਿਜਲੀ ਵੀ ਬਣਾ ਸਕਦੇ ਹੋ, ਬੰਬ ਵੀ ਬਣਾ ਸਕਦੇ ਹੋ। ਗੱਡੀ ਹੈ, ਤੁਸੀਂ ਬਹੁਤ ਜਲਦੀ ਪਹੁੰਚ ਸਕਦੇ ਹੋ, ਜੇਕਰ ਠੀਕ ਨਹੀਂ ਚਲਾਓ ਤਾਂ ਐਕਸੀਡੈਂਟ ਹੋ ਜਾਂਦਾ। ਇਹ ਤਕਨੀਕ ਦਾ ਵੀ ਇਹੀ ਰੋਲ ਹੈ ਕਿ ਦੋ ਪਾਸੇ ਚਲੇ। ਹਾਂਜੀ, ਸ਼ਹਿਰ ਤੋਂ ਪਰਾਂ ਹੁੰਦੇ ਹੋਏ ਆਪਾਂ ਤੁਹਾਡੇ ਮੈਡੀਕਲ ਪ੍ਰੋਫੈਸ਼ਨ ਵਾਲੀ ਹੈ, ਤੁਸੀਂ IMA ਦੇ ਹਰਿਆਣਾ ਯੂਨਿਟ ਦੇ ਇਲੈਕਟਡ ਪ੍ਰੈਜ਼ੀਡੈਂਟ ਵੀ ਰਹੇ ਨੇ, ਹਾਂਜੀ। ਅੱਜ ਦੇ ਯੁੱਗ ਦੇ ਵਿੱਚ ਮੈਡੀਕਲ ਲਾਈਨ ਦੇ ਵਿੱਚ ਜਾਂ ਮੈਡੀਕਲ ਫੀਲਡ ਦੇ ਵਿੱਚ, ਜੋ ਕਿ ਜਦਕਿ ਕੋਵਿਡ ਹਿੰਦੁਸਤਾਨ 'ਚ ਬਹੁਤ ਤਕੜੇ ਮਤਲਬ ਲੈਵਲ 'ਤੇ ਆਇਆ ਸੀ, ਉਹੜੀ ਹੈਗੀ ਹੈ ਮੈਡੀਕਲ ਜਿਹੜੀ ਸਿਸਟਮ ਹੈ ਸਾਡੇ ਉੱਥੇ, ਉਹ ਤੁਸੀਂ IMH ਦੇ ਪ੍ਰੈਜ਼ੀਡੈਂਟ ਵੀ ਰਹੇ ਜੇ, ਉਹ 'ਚ ਕੀ ਊਨਤਾਈ ਹੈ? ਕਿਉਂਕਿ ਆਮ ਜਿਹੜੀ ਲੋਕਾਂ ਨੂੰ ਸ਼ਿਕਾਇਤ ਆ ਵੀ ਜਿਹੜਾ ਇਲਾਜ ਆ ਉਹ ਅਮੀਰਾਂ ਵਾਸਤੇ ਹੋਇਆ, ਗਰੀਬ ਵਾਸਤੇ ਕੋਈ ਇਲਾਜ ਨਹੀਂ, ਗਰੀਬਾਂ ਵਾਸਤੇ ਕੋਈ ਜਗ੍ਹਾ ਨਹੀਂ, ਚਾਹੇ ਕਿ ਗੌਰਮੈਂਟ ਨੇ ਹੋਸਪਿਟਲਾਂ ਵਿੱਚ ਦਵਾਈਆਂ ਜਾਂ ਮੈਡੀਸਨ ਫ੍ਰੀ ਕੀਤੀਆਂ ਨੇ ਪੰਜਾਬ, ਹਰਿਆਣਾ, ਕਈ ਏਰੀਆ ਦੇ ਵਿੱਚ ਹਿੰਦੁਸਤਾਨ ਦੇ ਵਿੱਚ, ਲੇਕਿਨ ਜਿਸ ਤਰ੍ਹਾਂ ਕੈਨੇਡਾ ਵਿੱਚ ਮੈਡੀਕਲ ਏਡ ਫ੍ਰੀ ਆ ਔਰ ਬੜੇ ਸਿਸਟਮ ਏ ਕਲਾਸ ਸਿਸਟਮ ਆ, ਤੁਸੀਂ ਉਹਨਾਂ ਦੀ ਜਿਹੜੇ ਰਹਿੰਦੇ ਹੋਏ ਪ੍ਰੈਜ਼ੀਡੈਂਟ ਤੋਂ, ਕੀ ਤੁਸੀਂ ਉੱਥੇ ਪੋਲੀਟਿਕਸ ਵੇਖੀ ਜਾਂ ਕੀ ਉਨਤਾਈਆਂ ਵੇਖੀਆਂ? ਮੈਡੀਕਲ ਜਿਹੜੀਆਂ ਫਾਰਮਾਸਿਊਟੀਕਲਸ ਕੰਪਨੀਆਂ, ਉਹਨਾਂ ਦੀ ਕੀ ਰੋਲ ਆ ਜਾਂ ਕੀ ਉਹਨਾਂ ਦਾ ਸ਼ੋਸ਼ਣ ਕਰਦੇ ਨੇ ਜਾਂ ਇਹ ਕਾਫੀ ਜ਼ਿਆਦਾ ਆ, ਜੇਕਰ ਉਹਨਾਂ ਤੇ ਖਰਚ ਕੀਤਾ ਜਾਂਦਾ। ਪਰ ਕੀ ਹੋਇਆ ਕਿ ਜਦੋਂ ਕਾਰਪੋਰੇਟ ਆਏ ਹਸਪਤਾਲਾਂ 'ਚ, ਉਹਨਾਂ ਨੇ ਸਭ ਤੋਂ ਵੱਡਾ ਕੰਮ ਕੀ ਕੀਤਾ ਕਿ ਸਰਕਾਰੀ ਨੌਕਰਾਂ ਦੀ ਪੈਨਲਿਜ਼ਮ ਬਣਾ ਦਿੱਤੀ ਕਿ ਤੁਸੀਂ ਉੱਥੇ ਇਲਾਜ ਕਰਾ ਸਕਦੇ। ਹੁਣ ਨੌਕਰੀ ਤੇ ਸਰਕਾਰੀ, ਇਲਾਜ ਪ੍ਰਾਈਵੇਟ 'ਚ, ਤੇ ਚੰਗਾ ਇਲਾਜ ਹੈ ਕਿਉਂਕਿ ਪੈਸੇ ਨਹੀਂ ਦੇਣੇ ਪੈਂਦੇ, ਪੈਸੇ ਦਿੰਦੀ। ਉਹ ਪੈਸਾ ਜੇਕਰ ਸਾਡੇ ਹੈਲਥ ਸਿਸਟਮ ਤੇ ਲਾਇਆ ਜਾਂਦਾ,
ਇਹ ਬਹੁਤ ਦਿਨਾਂ ਤੋਂ ਚਲਾ ਜਾ ਰਿਹਾ, ਹੁਣ ਨਹੀਂ ਹੈਗਾ, ਲਗਭਗ 30 ਸਾਲ ਤੋਂ ਚੱਲ ਪਿਆ ਹੈ। ਜਿਹੜਾ ਪਹਿਲਾਂ ਐਸਕੋਰਟ ਆਇਆ ਸੀ, ਠੀਕ ਠੀਕ ਉਹਦੇ ਬਾਅਦ ਹੋਰ ਆਉਂਦੇ ਰਹੇ, ਤੇ ਜਿਹੜਾ ਇਹ ਪ੍ਰਾਈਵੇਟ ਆਪਰੇਟ ਸੀ ਇਹਨਾਂ ਨੇ ਮਹਿੰਗਾ ਵੀ ਕਰਤਾ, ਤੇ ਇਹਨਾਂ ਨੇ ਬਿਲਕੁਲ ਸਭ ਠੀਕ ਤੋਂ ਜ਼ਿਆਦਾ ਉੱਥੇ ਵੀ ਦੇਖੋਗੇ, ਮੈਂ ਇੱਕ ਐਗਜ਼ਾਮਪਲ ਦਿੰਦਾ ਤੁਹਾਨੂੰ ਕਿ ਘੁਟਣੇ ਬਦਲੇ ਜਾਂਦੇ ਨੇ ਕਿਸੇ ਕਾਰਪੋਰੇਟ ਹਸਪਤਾਲ 'ਚ ਚਲੇ ਜਾਓ, 90% ਜਿਹੜੇ ਘੁਟਣੇ ਹੈ ਉਹ ਸਰਕਾਰੀ ਨੌਕਰਾਂ ਦੇ, ਚਪੜਾਸੀ ਤੋਂ IAS ਤੱਕ ਦੇ ਬਦਲੇ ਜਾਣੇ, ਕਿਉਂਕਿ ਪੈਸਾ ਸਰਕਾਰ ਨੇ ਦੇਣਾ। ਅੱਧੇ ਬੰਦਿਆਂ ਨੇ, ਅੱਧੇ ਯਾਨੀ 70% ਬੰਦਿਆਂ ਨੇ ਜਾਂ 80% ਨੇ ਉਹ ਬਦਲਵਾਣੇ ਨਹੀਂ ਸੀ, ਜੇਕਰ ਪੈਸੇ ਉਹਨਾਂ ਦੇ ਲੱਗਦੇ 5-7-10 ਲੱਖ ਰੁਪਏ। ਤੇ ਇਸ ਕਰਕੇ ਉਹ ਤਾਂ ਯਾਨੀ ਕਿ ਅਮੀਰ ਹੋਈ ਜਾਂਦੇ ਨੇ, ਤੇ ਸਾਡੀ ਸਰਕਾਰੀ ਸੇਵਾ ਘਟੀਆਂ, ਕਿਉਂਕਿ ਉੱਥੇ ਸਰਕਾਰੀ ਬੰਦੇ ਜੇਕਰ ਜਾਣਗੇ ਅਫਸਰ, ਤਾਂ ਉਹ ਦੇਖਣਗੇ ਵੀ ਇਹ ਚੀਜ਼ਾਂ ਨਹੀਂ, ਇੱਥੇ ਫੈਸਿਲਿਟੀਜ਼ ਨਹੀਂ ਹੈਗੀ, ਤੇ ਉੱਥੇ ਕ੍ਰੀਏਟ ਕਰਨਗੇ, ਕਿਉਂਕਿ ਕੰਮ ਤਾਂ ਚੱਲਦਾ ਨਾ ਐਡਮਿਨਿਸਟ੍ਰੇਸ਼ਨ ਤੋਂ। ਹੁਣ ਪੋਲੀਟੀਸ਼ੀਅਨ ਵੀ ਜਾਣਗੇ, ਹੁਣ ਸਾਡੇ ਵੱਡੇ ਵੱਡੇ ਗ੍ਰਹਿ ਮੰਤਰੀ ਵੀ ਔਰ ਸਾਡੇ CM ਵੀ ਸਾਰੇ ਮੈਦਾਨਤਾ 'ਚ ਐਡਮਿਟ ਹੋਏ। ਜੇਕਰ ਉਹ ਸਰਕਾਰੀ ਹਸਪਤਾਲ 'ਚ ਹੁੰਦੇ, ਮੈਡੀਕਲ ਕਾਲਜ ਵਿੱਚ ਹੁੰਦੇ, ਤਾਂ ਉਹਨਾਂ ਨੂੰ ਪਤਾ ਲੱਗਦਾ ਵੀ ਉੱਥੇ ਕੀ ਕਮੀਆਂ ਨੇ, ਤੇ ਸਾਰਾ ਪੰਗਾ ਕਾਰਪੋਰੇਟ ਬਾਜ਼ਾਰ ਕ੍ਰੀਏਟ ਕਰਦਾ ਹੈ ਜ਼ਰੂਰਤ, ਤੇ ਫਿਰ ਉਹਦਾ ਪੈਸੇ ਖਿੱਚਦਾ ਉਸਦੇ ਨਾਲ। ਇਹ ਸਾਰਾ ਸਿਸਟਮ ਬਾਜ਼ਾਰ ਨੇ ਕੀਤਾ। ਹੁਣ ਤੁਸੀਂ ਕਹਿੰਦੇ ਉੱਥੇ ਠੀਕ ਹੈ, ਬਹੁਤ ਵਧੀਆ ਹੈ, ਪਰ ਉੱਥੇ ਸਰਕਾਰ ਤੇ ਕੰਪਨੀਆਂ ਜਿਹੜੀ ਇੰਸ਼ੋਰੈਂਸ ਨੂੰ ਸਪੋਰਟ ਕਰਦੀਆਂ, ਉਹ ਵੀ ਸਾਰਾ ਕਾਰਪੋਰੇਟ 'ਚ ਜਾਂਦਾ। ਹੁਣ ਅਮਰੀਕਾ 'ਚ ਤਾਂ ਇੰਸ਼ੋਰੈਂਸ ਕੰਪਨੀਆਂ ਨੇ ਹਸਪਤਾਲ ਖਰੀਦਣੇ ਸ਼ੁਰੂ ਕਰ, ਕਿਉਂਕਿ ਉੱਥੇ ਬਿੱਲ ਬਹੁਤ ਜ਼ਿਆਦਾ ਆਉਣ ਲੱਗਿਆ ਇੰਸ਼ੋਰੈਂਸ ਕੰਪਨੀਆਂ ਦਾ, ਉਹ ਹੁਣ ਆਪਣੇ ਹੀ ਹਸਪਤਾਲ ਖਰੀਦੇ, ਸਾਰੇ ਹਸਪਤਾਲਾਂ ਨੂੰ ਖੁਦ ਹੀ ਖਰੀਦੀ ਜਾਂਦੀ। ਇਹ ਕੁਚੱਕਰ ਚੱਲਿਆ ਹੋਇਆ ਜੋ ਚੰਗੀ ਗੱਲ ਨਹੀਂ ਹੈਗੀ ਪ੍ਰਾਈਵੇਟਾਈਜੇਸ਼ਨ। ਇਹ ਹੁਣ ਇਹ ਕਾਰਪੋਰੇਟ ਸੈਕਟਰ ਦੀ ਇੱਕ ਹੋਰ ਚੀਜ਼ ਦੱਸਣਾ ਜਾ ਗਈ ਉਹਦੇ ਬਾਰੇ ਦੇ ਵਿੱਚ, ਕਿਉਂਕਿ ਤੁਸੀਂ ਸਿਆਸੀ ਵਿਊ ਵਗੈਰਾ ਲਿਖਦੇ ਆਰਟੀਕਲ ਤੋਂ ਹਿੰਦੁਸਤਾਨ ਟਾਈਮ, ਟਾਈਮਸ ਆਫ ਇੰਡੀਆ, ਇਕਨੋਮਿਕ ਟਾਈਮ ਦੇ ਵਿੱਚ ਵੀ ਤੁਸੀਂ ਮੈਡੀਕਲ ਉੱਤੇ ਵੀ ਆਰਟੀਕਲ ਲਿਖੇ ਉਹਦੇ ਬਾਰੇ ਬਾਅਦ 'ਚ ਆਉਣਾ, ਲੇਕਿਨ ਜਿਹੜੀ ਕਿਸਾਨ ਮੂਵਮੈਂਟ ਚੱਲ ਰਹੀ ਤੁਹਾਡੇ ਹਿੰਦੁਸਤਾਨ 'ਚ, ਖਾਸ ਕਰ ਹਰਿਆਣੇ ਵਿੱਚ ਅਤੇ ਡੇਰਾ ਲਾਇਆ, ਔਰ ਇਹਦੇ ਬਾਰੇ ਕੋਈ ਚਾਨਣ ਪਾਓ ਕਿ ਇਹ ਜਿਹੜੀ ਆ ਕਾਰਪੋਰੇਟ ਦੇ ਨਾਂ ਦੇ ਉੱਤੇ ਐਲੀਗੇਸ਼ਨ ਲੱਗ ਰਿਹਾ, ਔਰ ਗੌਰਮੈਂਟ ਕਿਸਾਨ ਚਾਹੁੰਦੇ ਨਹੀਂ ਵੀ ਇਹ ਚੀਜ਼ ਇੰਪਲੀਮੈਂਟ ਕੀਤੀ ਜਾਵੇ, ਔਰ ਗੌਰਮੈਂਟ ਵਿਜੇਦੇ ਹੈ ਇਹ ਡੈਮੋਕ੍ਰੇਸੀ ਵਿੱਚ, ਇਹਦੇ ਵਿੱਚ ਤੁਸੀਂ ਸਾਹਿਤਕਾਰ ਤੌਰ 'ਤੇ ਲਿਟਰੇਰੀ ਪਰਸਨ ਦੇ ਹੋਣ 'ਤੇ, ਪੋਇਟ ਹੋਣ ਦੇ ਨਾਤੇ, ਨੋਵਲਿਸਟ ਹੋਣ ਦੇ ਨਾਤੇ, ਜਾਂ ਬੁੱਧੀਜੀਵੀ ਹੋਣ ਦੇ ਨਾਤੇ, ਤੁਹਾਡਾ ਕੀ ਵਿਚਾਰ ਹੈ ਵੀ ਇਹ ਕੀ ਹੋਣਾ ਚਾਹੀਦਾ, ਜਾਂ ਕੀ ਕਿੱਧਰ ਚੱਲ ਰਿਹਾ ਮੁਲਕ ਜਾ ਰਿਹਾ, ਜਾਂ ਲੋਕ ਕਿੱਧਰ ਜਾ ਰਹੇ, ਜਾਂ ਸਰਕਾਰਾਂ ਕਿੱਧਰ ਜਾ ਰਹੀਆਂ, ਇਹਦੇ ਬਾਰੇ ਕੋਈ ਜਾਣਨ ਪਾਓ। ਸੁਭਾਸ਼ ਜੀ, ਮੈਂ ਇੱਕੋ ਗੱਲ ਕਹਾਂਗਾ ਕਿ ਤੁਸੀਂ ਮੈਨੂੰ ਕਹਿੰਦੇ ਹੋ ਕਿ ਮੈਂ ਤੁਹਾਨੂੰ 400 ਰੁਪਏ ਦੇ ਰਿਹਾ, ਮੈਂ ਕਹਿੰਦਾ ਮੈਂ ਨਹੀਂ ਲੈਂਦਾ, ਠੀਕ ਹੈ, ਤੇ ਠੀਕ ਹੈ, ਫਿਰ ਮੰਨ ਲਿਆ ਕੋਈ ਚੀਜ਼ ਹੈ, ਮੈਂ ਕਹਿੰਦਾ ਵੀ ਇਹ ਚੀਜ਼ ਦੇ ਮੈਂ 400 ਲੈਣੇ, ਤੁਸੀਂ ਕਹਿੰਦੇ ਹੋ 200 ਦੇਵਾਂਗੇ, ਉੱਥੇ ਤਾਂ 300 ਤੇ ਫੈਸਲਾ ਹੋ ਸਕਦਾ ਹੈ। ਪਰ ਇੱਥੇ ਗੱਲ ਇਹ ਹੈ ਕਿ ਜਿਹ ਬੰਦਿਆਂ ਨੂੰ ਕਿਹਾ ਜਾ ਰਿਹਾ ਕਿ ਵੀ ਇਹ ਤੁਹਾਡੇ ਫਾਇਦੇ ਲਈ, ਉਹ ਕਹਿੰਦੇ ਸਾਨੂੰ ਨਹੀਂ ਚਾਹੀਦਾ, ਤੇ ਦੂਜਾ ਕੋਈ ਬੰਦਾ ਨਹੀਂ, ਉਹ ਕਹਿੰਦੇ ਸਾਨੂੰ ਚਾਹੀਦਾ, ਇਸ ਦੇ ਨਾਲ ਅਗਰ ਨਹੀਂ ਲਗਾਓਗੇ ਤੇ ਸਾਡਾ ਨੁਕਸਾਨ ਹੋਏਗਾ। ਤੇ ਹੁਣ ਮੇਰੀ ਸਮਝ ਹੀ ਨਹੀਂ ਆਉਂਦਾ ਕਿ ਕੋਈ ਬੰਦਾ ਹੋਰ ਤੇ ਖੜਿਆ ਨਹੀਂ ਜੋ ਕਹੇ ਕਿ ਕਾਨੂੰਨ ਨਹੀਂ ਲਿਆਏ ਤੇ ਮੇਰਾ ਨੁਕਸਾਨ ਹੋਣਾ, ਤੇ ਫਿਰ ਕਿਸ ਚੀਜ਼ ਦੀ ਜ਼ਰੂਰਤ ਹੈ? ਕੋਈ ਬੰਦਾ ਇਹ, ਜਾਂ ਤਾਂ ਕੋਈ ਬੰਦਾ ਕਹੇ ਕਿ ਜੀ ਇਹ ਤਾਂ ਕਹਿੰਦੇ ਆ ਕਿ ਨਾ ਲਾਓ, ਤੇ ਮੈਂ ਕਹਿੰਦਾ ਲਾਓ। ਯਾਨੀ ਜਿਸ ਬੰਦੇ ਦਾ ਨੁਕਸਾਨ ਜਿਹਨੂੰ ਹੁੰਦਾ ਹੈ ਉਹ ਹੀ ਸ਼ੋਰ ਕਰੇਗਾ ਨਾ, ਤੇ ਜ਼ਿਆਦਾ ਤਾਂ ਖੈਰ ਕਿਸਾਨਾਂ ਨੂੰ ਹੀ ਪਤਾ, ਜਿਸ ਕਰਕੇ ਉਹ ਬੈਠੇ ਨੇ, ਉਹ ਪਾਗਲ ਤਾਂ ਹੈ ਨਹੀਂ ਜੋ 60-70 ਦਿਨਾਂ ਤੋਂ ਬੈਠੇ ਨੇ। ਪਰ ਗੱਲ ਇਹ ਹੈ ਕਿ ਕੋਈ ਹੋਰ ਬੰਦਾ ਵੀ ਤਾਂ ਨਹੀਂ ਖੜਾ ਨਾ ਉੱਥੇ, ਉਹ ਕਹੇ ਜੀ ਜ਼ਰੂਰ ਲਿਆਓ, ਕਿਹਨੇ ਕਿਹਾ ਕਿ ਲਿਆਓ, ਇਹ ਗੱਲ ਮੇਰੀ ਸਮਝ ਨਹੀਂ ਆਉਂਦੀ। ਦੈਟਸ ਵਾਈ ਆਈ ਥਿੰਕ ਦੈਟ ਦੀ ਗਵਰਨਮੈਂਟ ਸ਼ੁਡ ਥਿੰਕ। ਇਹ ਤਾਂ ਮਤਲਬ ਇਹ ਹੋਇਆ ਵੀ ਜਿਹੜੀ ਸਰਕਾਰ ਆ ਉਹ ਜਿਹੜੀ ਆ ਲੋਕਾਂ ਦੀ ਆਵਾਜ਼ ਨੂੰ ਨਹੀਂ ਸੁਣਦੀ। ਇਹਦੇ ਮੱਦੇਨਜ਼ਰ ਇੱਕ ਸਾਹਿਤਕਾਰਾਂ ਦੇ ਜਿਹੜਾ ਬਹੁਤ ਵੱਡਾ ਰੋਲ ਹੁੰਦਾ, ਇਹ ਸੇਧ ਦਿੰਦੇ ਨੇ ਸਮਾਜ ਨੂੰ, ਫਿਲੋਸਫਰ ਸੇਧ ਦਿੰਦੇ ਨੇ ਸਮਾਜ ਨੂੰ, ਔਰ ਕਿਉਂਕਿ ਇਹ ਦੁਖਦਾਈ ਆ ਕਿ ਕੁਝ ਸਾਲਾਂ ਤੋਂ ਜਿਹੜੇ ਸਾਹਿਤਕਾਰ ਵੀ ਨੇ ਉਹ ਵੀ ਇੱਕ ਅਲੀਟ ਕਲਾਸ 'ਚ ਮੈਂ ਸਮਝਦਾ ਵੀ ਆ ਗਏ ਸੀ, ਕਿਉਂਕਿ ਤਨਖਾਹਾਂ ਚੰਗੀਆਂ ਯੂਨੀਵਰਸਿਟੀ ਮਿਲ ਗਈਆਂ, ਅੱਛੇ ਅੱਛੇ ਉਹ ਸੰਘਰਸ਼ਸ਼ੀਲ ਨਹੀਂ ਸੀ ਰਹੇ, ਔਰ ਉਹਨਾਂ ਦੀ ਸੋਚ ਵੀ ਡਿਫਰੈਂਟ ਟਾਈਪ ਦੀ ਹੋ ਗਈ। ਲੇਕਿਨ ਅੱਜ ਦੇ ਸਮੇਂ 'ਚ ਕਿਉਂਕਿ ਜਦੋਂ ਅਸਲੀਅਤ ਜਾਣੀ ਦੀ ਆ, ਸਾਡੇ ਵੀ ਪਿੰਡਾਂ ਜਾਈਦਾ ਅਤੇ ਉਹਨਾਂ ਦੀ ਅੰਦਰਲੀ ਹਾਲਤ ਵੇਖੀ ਦੀ ਆ, ਜਾਂ ਆਦਿਵਾਸੀ ਏਰੀਏ ਜਾਈਦਾ, ਉਦੋਂ ਸਾਹਿਤਕਾਰ ਦਾ ਕੀ ਰੋਲ ਹੋਣਾ ਚਾਹੀਦਾ ਅੱਜ ਦੇ ਸੰਦਰਭ ਦੇ ਵਿੱਚ?
नहीं, साहित्यकार तो लिख रहे ने, पर गल ये है कि अज पहला तो मैगजीना बंद हो गई है, फिर मीडिया जेड़ा है वो कवर ही नहीं करता। मीडिया तुसी देखो टीवी बिल्कुल ते ठीक है। किन्ने प्रोग्राम साहित्यकार बारे आंदे ने, उत्थे ही आके तो बोलणगे, बहुत ता ही बार तो लोग सुनणगे ना। बिल्कुल ठीक है। कोई करता ही नहीं प्रोग्राम, करते तो की कहंदे है और वो हास्य टीआरपी कवि सम्मेलन, उन्होंने टी जिथे चुटकले सुनाते हैं, जेड़े गंभीर बंदे नू तो वो ही नहीं बुलाते। मीडिया जेड़ा है उन देखो, हुण किसान सम्मेलन की कवरेज नहीं करे, साडी तो की सुनेगा एक साहित्यकार की। ते गल ये जब मीडिया सिर्फ पैसे लिए काम करना शुरू कर देता, एडवरटाइजमेंट लिए या किसी होर लिए, उसे करके वो नकदे प्रोग्राम देता है, होर देता है, या फिर वो देता है जादूगरी दे फलाने धरना दे, ते फिर साहित्यकार नु कौन पूछे। साहित्यकार आज भी लिख रहे ने सोशल मीडिया ते, तुसी जाओ बहुत सारे संपत सरल साहब ने, होर ने, बहुत चंगी चंगी गल्लां करदे हैं, लोकां दी गल्लां करदे, और भी बहुत सारे साहित्यकार ने। साहित्यकार कभी खत्म नहीं होंदा, किसे युग विच नहीं होंदा, पर वो दब जांदी है कई बारी शोर विच। डॉक्टर साहब एक चीज दसो, तुम आर्टिकल लिखे ने, जरा इस वे एक्सपीरियंस रहा, अमेरिका च भी रहे ने काफ़ी चिर, जरा कोविड के तहत आर्टिकल्स आए ने, टाइम्स ऑफ इंडिया च भी आया, इकोनॉमिक टाइम्स भी आया, तो सारी फिल्म भी बनाई सी, ओबेसिव पजेसिव हाँ बनाई सी, वो बारे कोई अपना जी, दसो भी तुम पजेसिव फिल्म भी बनाई ऑब्सेशन। सी, आर्टिकल भी लिखे ने, वो दसो हाँ प्लीज। जी, वो फिल्म तो खैर मेरी कहानी गंध ते हैगी, ते वो अमेरिका विच, यूरोप विच, ते जापान विच अवेलेबल है, कनेडा ते हिंदुस्तान ऑस्ट्रेलिया च नहीं अवेलेबल है। उन्होंने सरकारों की पॉलिसी होनी इस तरह की कि कोई है नहीं, या कंपनी ठीक की होनी, अमेजन प्राइम, अमेजन ते अवेलेबल है। कोविड बारे मैं तुहानू दसा कि ठीक ये वायरल जड़ी डिजीज ने, 400 साल तो इन्हों का इतिहास है, वो सारी दी सारी जानवरों तो आई। कोवी यानी ईवन जड़ी स्मॉल पॉक्स थी, वो काउ पॉक्स तो आई सी। ये सारी बीमारियां वायरल जड़ी है, जदों दा असी ज्यादा नॉन वेज ते आए, ते नॉन वेज ते भी होर चीजा ते आए जड़ी खानी नहीं चाहिए। हुण तुसी पढ़िया होना चीन च की चीजा खाते ने, अजगर भी खाते ने, सब भी खाते ने। हाँ कुत्ते बिल्ले हुण खा तुसी रहे। एक छोटी जी एग्जाम्पल, जंगल च शेर है गए, और जब उन्हों का पेट भरता है, एक यानी नेचर का नियम है, जो अपना बैलेंस रखती है। हाँ पर असी जंगल कटते जी इंसानों ने, हुण जंगल कटते तो फिर शेर कितने जाणगे, वो पिंडा ही आणगे, बच्चों चुकन। उस तरह ये वायरस जड़ा है, जब असी जानवरों के कंटैक्ट जानवरों को मारांगे, हुण रोज एक जानवरों की स्पीसीज खत्म हो रही है, ते वो जड़े वायरस उत्थे ही रहिंदे ने। हुण कोरोना वायरस चमगादड़ च रहिंदा है हजारों साल तो, पर वो जिस स्पीड नाल उड़दा है उस नू नुकसान नहीं करता। बस जद असी ठीक है। मारदे हैं हर बंद यानी जीव जड़ा है, वो ये चाहता भी मैं अपनी जिंदगी बचावा। जस असी किसी जानवर नू मारदे हैं, वो जिन्हें कीटाणु होंगे ने, वो फिर लभदे ने अपना घर, वो लभदे ने, फिर बंदा ठीक मिलता है। उन्होंने सामने, उत्थे घुस जाते हैं। हुण बंदे दी इम्यूनिटी इस तरह की नहीं होंगी जिस तरह की जानवरों की होंगी है, इस करके उन्होंने ज्यादा बीमारी हो जाती है। कोरोना नाल भी यही होया, ठीक है। साडे शरीर नू पता ही नहीं सी कि इस दुश्मन तो लड़ना है, इस करके इन्ने ज्यादा बंदे, ते यूरोप, अमेरिका या होर दे उत्थे मरण दे होर भी कारण ने। उत्थे की है कि स्मार्ट होम ने, ते पहला तो सेंट्रलाइज एयर कंडीशनिंग है, वो हवा जड़ी है घूमती रहती है, ठीक है, और फिल्टर फुल्टर लाए हुए हैं, ऑक्सीजन का फर्क है, पर किट उत्थे ही घूमते रहने, इस करके ठीक उन्होंने है। ज्यादा होंगे हस्पतालों में, इसे करके ज्यादा डेथ होंगी है, बाहर घट होंगी है, क्योंकि उत्थे सेंट्रलाइज एयर कंडीशनिंग होंगी है। फिर इम्यूनिटी है, असी चलो ठीक क्योंकि है। नेचर विच रहिंदे हैं, असी खेडे गलियां विच खेतां विच गए, तो साड़ी जड़ी इम्यूनिटी है वो बहुत चंगी है। असी नेचुरल फूड खाते ताज़ा, उत्थे की होंगे है कि सारा का सारा वो माहौल ही लेंदे ने, जड़ा ये नहीं पता किन्ने दिन का रखा है, फ्रिज विच या एयर ठीक है। कंडीशनिंग विच रखा होया। फूड दी वैल्यू वो नहीं रहती जड़ी ताजे फूड दी है। ये बहुत सारी चीजा ने जिस करके होया, ते है ते ये जिस तरह जुकाम का वायरस होंगे उस तरह का है।
पर साढ़े शरीर विच इस करके कोई इम्यूनिटी नहीं आई, इस करके इस कोरोना वायरस बहुत ज्यादा तकलीफां ते डेथ हो रही है। फिर भी 80% 85% बंदियां नूं ते या तो कोई सिम्पटम होंदा नहीं, होंदा है तो थोड़ा जिहा होंदा है, 10 ते 12 नूं थोड़ा ज्यादा हो जाता है, ते 3 तो 5% नूं डिपेंडिंग अपॉन दी वेदर कंडीशन, ऑल दोज थिंग्स सीरियस होंदा है। उत्थे जिहड़े देखो जिन्नी डेथ अमेरिका इटली या यूरोप विच हुई है वो सारे दे सारे वड्डे बंदियां दी है। हुण इटली विच 90 साल तो उपर 1 लाख तो ज्यादा बंदे सी, वो पहला ही असिस्टेड उस विच रहिंदे सी, ते अमरीका च 2018 विच फ्लू नाल ही 1 लाख डेथ हुई सी, ते ये भी फ्लू का सुपर पार्ट ला लो तुसीं कि भाई ये सुपीरियर टाइप की ठीक इन्फेक्शन है, आहिस्ता आहिस्ता जदे बहुत लोगों को हो जाएगी तो हार्ड इम्यूनिटी हो जाएगी, साडा शरीर इनू पहचान लगनगे, इनू लड़न लग जाएंगे। मैं एक होर एग्जाम्पल दी है मेरी जी किताब है कोरोना A to Z कि साडा शरीर मैं गल कर रहा, लड़दा किताब किस भी तरह है लिखी है, वायरस। एक किताब भी हाँ लिखी जी है तो कोरोना वायरस ते, हाँ जी, तो मैं उस विच एक नॉलेज सारी एग्जाम्पल दी है कि भाई जिस तरह कि कोई चोर घुसदा है किसी दुकान च की होंदा है, या तो दुकानदार उसनु मार के दूर कर देंदा है, या फिर वो कोई चीज लेके दौड़ जाता है, लेकिन ज्यादा आ जान तो फिर ओदी नुकसान हो जाता है। इम्यूनिटी इस तरह है कि जिस तरह असी कोई सीसीटीवी कैमरे लगाए हुए चोरी ना कर सके या ताले लगाए होन, हुण साडी इम्यूनिटी सी नहीं इस कोरोना दे लई, इस करके सही तकलीफ है। दिती है। लगता है कि आहिस्ता आहिस्ता असी इम्यूनिटी डेवलप कर लेंगे, क्योंकि इस दे बारे बहुत ज्यादा हाले सारे संसार दे वैज्ञानिकां नूं नहीं पता लगे। मतलब ये होया ना कि इन्हां सरकारां ने, सारे संसार दियां ग्लोबल गवर्नमेंट्स ने इधर ध्यान ही नहीं हाँ जी दिता, बजाय लड़ाइयां दे चक्कर च पै गए जां हथियार बेच अपने के बहुत सारे गरीब से, लोगां हुण दी। देखो WHO ने जनवरी विच मेडिकल एमरजेंसी डिक्लेयर की थी। मेडिकल एमरजेंसी जड़ी है पेंडेमिक करने तो पहला स्टेप होंदा है, वही करनी पैंदी है, ओहदे बाद दे जेकर उस मेडिकल एमरजेंसी दा भार ले लेंदे ते अपने एयरपोर्टां ते टेस्ट आले बिठा देंदे ते उन्हां नूं क्वारंटीन कर दे ते इन्ना नहीं फैलदा, गफलत ते रही सारी सरकारां दी रही, ये नहीं कि एक ठीक सरकार दी, इससे करके मतलब सारी दुनिया च फैल गया है। उन्हें हाँ जी सरकार ध्यान नहीं किया, मतलब उन्हें सिस्टम ही सारा तहस नहस हो गया। इन्हें सरकार ने, प्राइवेट सेक्टर ने सिर्फ तो सिर्फ पैसा कमाने दे या हथियार वेचन दे जाए एक दूजे को इंसानियत लड़ाने दे, तो सिवाय कोई काम नहीं किया या सही काम करना चाहिए ही। अजे तक मैं सारे वे, चाहे अमेरिका हो, चाहे दूसरे कंट्रीज हो या इंडिया हो, सारे फेल हुए हैं। यही आप रिजल्ट कर सकते हैं। हाँ जी, दो चीजा ने सरकारा दा सब तो वड्डा काम होंदा है, दो, एक एजुकेशन एक हेल्थ। जब तक इस विच ध्यान नहीं देंगे, एजुकेशन दे नाल ते फिर बंदा हाइजीन भी सीखता है, इम्यूनिटी भी बढ़ती है, वो अपना टीके भी लवांदा है, सारी चीजा करता है ते कमाई भी बढ़ती है, जो छाणा बंदा होएगा तो फिर सारी चीजा करेगा। दूजा है हेल्थ दा, साडी ते कहावता ने कि पहला ठीक सुख है। निरोगी काया, दूजा सुख घर ही चो माया, तीजा सुख सुलक्षणी नार, चौथा सुख पुत्र आज्ञाकार, यानी साडी तो कहावता ही इस तरह आई कि पहला सुख जेड़ा है वो निरोगी ठीक का है है, ते हेल्थ ते ध्यान ठीक है। देना सारी सरकारां दा फर्ज है। लेकिन हेल्थ भी हुण देखो डॉक्टर सारी दी सारी प्राइवेट हथ हाँ जा रही है। डॉक्टर हाँ जी साहब, मैं प्रोग्राम खत्म करा उस तो पहला, क्योंकि तुम्हें काफी अच्छी गल्लां कीतियां, जी तुम कोई अच्छी कविता कोई जी लोगों को सेध दे, कोई अपने धड़े जी सब तो जी दिल को प्यारी है वह पार्ट थोड़ा जहा दसो, ता कि फिर असी प्रोग्राम खत्म कर सकी। असी ये बाजारवाज तो शुरू होए सी मेरी एक कविता कि भला लगता है आंगन में बैठना धूप से, भला लगता है आंगन में बैठना धूप सेकना, पर इसके लिए वक्त कहाँ, जो मैं बात कर रहा था ना कि बच्चों के पास वक्त नहीं रहा, भला लगता आंगन में बैठना हाँ धूप हाँ हाँ सेकना पर इसके लिए वक्त कहाँ, वक्त तो बिक गया सहूलियतों की तलाश में और अधिक संचय की आस। हमने खरीदे जमीन के बहुत बढ़िया। टुकड़े, इकट्ठा किया धन,
देख सके ना लपकती तड़ित, तड़ित होंदी है बिजली, ते घनघोर गरज ते घन। ठीक पत्नी ने लगाए गमलों में कैक्टस, पत्नी ने लगाए गमलों में कैक्टस, उन पर भी डाली उचटती सी नजर, खा गया यारो हमें तो दावानल सा बढ़ता अपना नगर। और नगर का भी क्या दोष, ये भी तो हमने गढ़ा, ये सारे सभ्यताएं ऐसी तो बढ़ाई ना, नगर का भी क्या दोष, उसे भी तो हमने गढ़ा। देखते रहे औरों के हाथ, बताते रहे भविष्य, अपनी हथेली को कभी नहीं पढ़ा, अपनी हथेली को कभी नहीं। डॉक्टर साहब बहुत बहुत मेहरबानी, धन्यवाद आपका भी सुभाष भाई। आए ते देखो तकनीक का यह फायदा है, इन्नी दूर बैठे थोड़े नाल गलबातें हो गई। हाँ तुहाडे नाल कोई ना कोई प्रोग्राम असीं लैंदे रहांगे, कोई ना कोई तुहाडे तों गाइडेंस लैंदे रहांगे, और तुहाडे विचारां तों भी जाणू हुंदे रहांगे, और दर्शकां नूं तुहाडे रूबरू करावांगे। बहुत बहुत मेहरबानी। और तुसीं अगर जांदे वार कोई मैसेज देना चाहो साडे दर्शकां नूं या सारे संसार, क्योंकि 135 कंट्री विच ये साडा प्रोग्राम देखा जाता है। ਇਹ ਹੈ ਕਿ ਸਭ ਤੋਂ ਪਹਿਲਾਂ ਤਾਂ ਕਰੋਨਾ ਲਈ ਹਾਲੇ ਇਹਨੇ ਘੱਟੋ ਘੱਟ 1 ਸਾਲ ਰਹਿਣਾ ਹੈ, ਇਸ ਕਰਕੇ ਆਪਣੀ ਜਿਹੜੀ ਸਾਵਧਾਨੀਆਂ ਹੈ, ਮਾਸਕ ਲਾਉਣਾ, ਹੱਥ ਧੋਣਾ, ਇਹ ਜ਼ਰੂਰ ਰੱਖਣੇ ਨੇ, ਬਹੁਤ ਜ਼ਰੂਰੀ ਹੈ, ਸਿਹਤ ਸਭ ਤੋਂ ਪਹਿਲਾਂ ਜ਼ਰੂਰੀ। ਦੂਜਾ ਇਹ ਹੈ ਕਿ ਬਈ ਕਮਾਓ ਜ਼ਰੂਰ, ਪਰ ਆਪਣੇ ਸਿਹਤ ਦਾ ਧਿਆਨ ਰੱਖੋ, ਆਪਣੇ ਪਰਿਵਾਰ ਦਾ ਧਿਆਨ ਰੱਖੋ, ਇਹ ਸੋਸ਼ਲ ਮੀਡੀਆ ਤੇ ਇੰਨੇ ਨਾ ਜਾਓ, ਆਪਣੇ ਸੋਸਾਇਟੀ ਸੋਸਾਇਟੀ ਸੋਸ਼ਲ ਬੰਦਿਆਂ ਨਾਲ ਬਣੋ, ਪਰਿਵਾਰ ਨਾਲ ਬਣੋ, ਤਾਂ ਗੱਲ ਬਣੇਗੀ, ਤਾਂ ਵਾਪਿਸ ਆਵਾਂਗੇ, ਨਹੀਂ ਤੇ ਬਾਜ਼ਾਰਵਾਦ ਸਾਨੂੰ ਖਾ ਜਾਏਗਾ। ਨਮਸਕਾਰ ਦੋਸਤੋ, ਧੰਨਵਾਦ, ਬਹੁਤ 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 ਮਿਹਰਬਾਨੀ, ਥੈਂਕ ਯੂ, ਨਮਸਕਾਰ ਜੀ।